ਬੰਦਾ ਲੱਭਾ ਹੀ ਨਹੀਂ ਮੈਂ ਕੱਲ ਨਾ ਵਾਜਦਾ ਫਿਰਦਾ ਜੀ ਆ ਮੈਨੂੰ ਲੱਭਾ ਫਿਰਦਾ ਜੀ ਕਿੰਨੇ ਪੈਸੇ ਹੋ ਗਏ ਖਾਤੇ ਰੋਟੀਆਂ ਆਉ ਨਹੀਂ ਆ ਸਾਤ ਰੋਟੀਆਂ ਨਾ ਕਦੇ ਕਿਹਨੇ ਬਸ ਰੋਟੀਆਂ ਲਵੋ ਪਕਾ ਕਰਨੇ ਆ ਰੋਟੀਆਂ ਰਾਟਾ ਲਵੋ ਜਿਹੜੀ ਲਾ ਉਹਨੂੰ ਬਣਾ ਚਾਚੂ ਬਣਾ ਤਾਂ ਡੋਲ ਜੇ ਕੋ ਮਾਰਨ ਡਿਆ ਵਿੱਚ ਕੋਲ ਮਾਰੋ ਜੋ ਇਹ ਆਰਡਰ ਬੋਲ ਭਾਈ ਤੇਰੀ ਟਿੱਕੀਆਂ ਹਾਂ ਇੰਡੀਅਨ ਟਿੱਕੀ ਇੱਕ ਆਂਡਾ ਸੱਤ ਰੋਟੀਆਂ ਰੱਖ ਲੈਣਾ ਮੈਂ ਕਿਹਾ ਹੀ ਤੁਸੀਂ ਮੈਨੂੰ ਕਦੋਂ ਯਾਦ ਦੁੱਧ ਘੱਟ ਤੇ ਮੈਂ ਗੱਲ ਹੀ ਨਹੀਂ ਅੱਜ ਆਰਡਰ ਬੋਲ ਇਹ ਵੀ ਯਾਦ ਹੈ ਤੇਰੀ ਟਿੱਕੀਆਂ ਦੋ ਆ ਤੇਰੀ ਟਿੱਕੀਆਂ ਕਾਢਾ ਦੋ ਉਹਦਾ ਟਾਈਪ ਦਾ ਟਿੱਕੀਆਂ ਨਹੀਂ ਕੱਟ ਕੇ आजा रोटियां रहता आली भाई ने फड़ाई बाहर ही आ वाली भाई नो दो टिक्की अंदर 17 17 यहाँ पे गड्डी का